वो मूवी देखने तो बाद तुसी मैंने कहा नहीं मेरे को हाफ बोतल सी मैं आंदा सर पहला बोतल तोड़ी हाँ जी दूए दिन मैं परना नहीं बनना आता मैं जिदा का टेढ़ा मेढा परना बनने लग जाता परना तो बनने लग गया भी मैं स्मोकिंग की तलब लगे तो मैं शर्म आवे भी हाँ मैं यार सर पर परना बना ड्रिंक की हुई सी जिस दिन मूवी देखनी सी मैं तकरीबन अद्धी बोतल दारू की पी गया सी मैं मुड़ना सी क्लीन शेप से तो मेरा यार दोस्त आया तो वह कहता यार चार साहब जी मूवी नहीं देखी मैं मूवी नहीं देखी कहता यार फिर तलान तो यार तेरे नाम पिछे अमरीक सिंह लगता नाइट शो देखने चले गए जो देखा जी मैं कहना जी मेरी अखा सुकिया नहीं मैं चरण कमल साहब बैठा ये भी पवित्र था जो मूवी दिखाया गया मैं कहना जी मैं अपने आप तो शर्म आती सर जो इंटरव्यू होया ना इंटरवैल आता वा तो बात में आगे शीशे खड़ के देखा भी यार मैं वाकई यार जो थिएटर के जाके ना ए लगता सी जिवें मैं गुरु घर आ गया जो संगत बोल वाहगुरु बोल जो छोटे साहबजाद चना रहे उदो वाहगुरु से संगत रोंदिया सगिया जो गुरु गोबिंद सिंह महाराज जी का दर्शन किए पोले सोनेवाल के जकारे बजते थे अफसोस हुंदा हुण भी मैं बड़ा अफसोस हुंदा भी मैं अपनी मां नूं सुख नहीं दे पा रहा बड़ा कुछ मन दे विच है भी मैं अपनी मां नूं सुख देना क्योंकि मेरे नाल दे जिहड़े नशा करदे सी जिहड़े कुछ तां चले गए कुछ जान दी तैयारी च हाँ जी सत श्री अकाल जी सारयां नूं मैं हरविंदर सिंह तुहाडा सारयां दा स्वागत करदा कहिंदे ने कि अक्सर आपां ना वीडियोज़ देखदे हुंदे आ जदों सोशल मीडिया दे उत्ते जां फिल्मां थिएटरां दे विच जाके जदों फिल्मां देखदे आ तां कुछ कुछ फिल्मां जां कुछ कुछ दृश्य आपां नूं इन्ना ज़्यादा प्रभावित कर दिंदे ने अपनी असल जिंदगी दे विच कि आपां जिंदगी दे कुछ अहम फैसले लै लैंदे आ कुछ ऐसे फैसले भी लै लैंदे आ जो आपां शायद सोच भी नहीं सकते कि आप बिना देखे कर सकते सी उस तस्वीर नू देखे बिना कर सकते सी कुछ घटनावां ऐसियां घट जांदियां ने ऐसी ही घटना एक शख्स नाल बीती कि भाई बंदा नशे दे हड़ दे विच हड़ रहा सी नशा एक ऐसी चीज़ हुंदी है कि जदों किसी दे घर बढ़ जावे ना तो मैं कहना घर दियां जगाठां तक बकवा दिंदी हुंदी है नशा तो एक ऐसी चीज़ है पर मेरा एक भाई है जो इस हड़ दे विच्चों निकलिया ते निकलिया भी किवें उह सारी गलबात दसांगे मेरे नाल सत्सी बाई जी ने सी वाहिगुरु जी का खालसा वाहिगुरु जी की फतेह सेहतां किद्दां बहुत वधिया जी बहुत वधिया गलबात वधिया हाँ जी मैं क्या नशे की जदों कोई गल करदा आ नशा शब्द ही इन्ना भारा लगदा कि रब ना करे किसी के घरे जे इह बढ़ जावे ना तो मैं कहना इट्टा तक बेच दिंदा बंदा अगला कहिंदा कंध ढाके इट्टा ही बेच दो नशे दा जगाड़ कर लिए नशे दा जगाड़ कर लिए जी बहुत औखा इस दे समें दे विच भी नशे वाले बंदे दी जिंदगी आ मैं कहिंदा मैं हैरान हाँ उस पल और वक्त देखदे भी जदों मैं नशे च सीगा ते अज दे टाइम दे विच नशा देखदे कोई इदां दे लोक आ चुके ने भी नशेड़े जिन्हां ने अपना घर दा हर शीशा चरियां मावां रोंदियां कुरलांदियां ने उहनूं भी थप्पड़ मार के बेचारी 10-20 आ जिहड़ी पेंशन वाली बजुर्ग ने उन्होंने को भी खो के पैसे नशा करते हैं हैरान है मैं बंदा जो जो बेचण वाला अमीर हो जाता वै जो पीण वाला गरीब हो जाता बई इस वक्त तुम हैरान हो कहते पहला तो हैरानगी होंगी नहीं सी पहला इदा सी ना चलो कहते जिदे तो बीती उ जानता चलो मेरे नाल जो मैं नशा करता सीगा पर मैं नहीं सीगा मैं घर घरदियों को कुछ नहीं मंगया मेरी सोसायटी ने मैनू बिगाड़िया तो मैं मेहनत भी करता रहा मैं जो आटो लाइन च पिया सी उदो मैं नशे च पै गया जो आटो लाइन आटो लाइन के जो मैं आटो चलाना नाइट चलानी मैं घर आता ही नहीं पहली गल तो
ਖਾਣਾ ਤੇ ਸੋਣਾ ਰੋਟੀ ਖਾਣਾ ਕੱਪੜੇ ਚੇਂਜ ਕਰਨਾ ਸਿਰਫ ਚੱਲ ਜਾਣਾ ਬਸ ਆਟੋ ਲਾਈਨ ਦੇ ਵਿੱਚ ਜਦੋਂ ਪਿਆ ਸੀ ਸਾਰਾ ਦਿਨ ਆਟੋ ਚਲਾਉਣਾ ਆਟੋ ਚਲਾਉਂਦੇ ਨਾਲ ਹੀ ਮਤਲਬ ਇਹ ਨਹੀਂ ਹੈ ਵੀ ਪ੍ਰੋਫਿਟ ਨਹੀਂ ਸੀ ਲੱਗਦੇ ਪ੍ਰੋਫਿਟ ਨਹੀਂ ਮੈਂ ਉਹੀ ਗੱਲ 'ਤੇ ਆਊਂਗਾ ਚਲੋ ਆਟੋ ਚਲਾਉਂਦਾ ਬੰਦਾ ਕਿਸੇ ਨੇ ਹੁਣ ਕੋਈ ਐਂ ਤਾਂ ਹੈ ਨਹੀਂ ਗਾ ਕਿ ਤੁਹਾਡੀਆਂ ਬਾਹਾਂ ਫੜੀਆਂ ਅਗਲੇ ਨੇ ਚੱਕ ਕੇ ਮੂੰਹ 'ਚ ਪਾਤਾ ਕਿ ਭਾਈ ਆਹ ਫੜੋ ਭਾਈ ਪਾਓ ਲਾਓ ਜੀ ਨਸ਼ਾ ਇਹਦੇ ਮੂੰਹ 'ਚ ਪਾਓ ਇਹ ਕੀ ਕੀ ਇਹੋ ਜਿਹਾ ਕੀ ਦਿਮਾਗ ਦੇ ਵਿੱਚ ਗੱਲ ਆਉਂਦੀ ਹੈ ਕਿ ਤੁਸੀਂ ਨਸ਼ੇ ਦੇ ਵੱਲ ਨੂੰ ਤੁਰ ਪਏ ਤੁਰਦੇ ਨਹੀਂ ਹੈ ਜੀ ਬਸ ਇੱਕ ਸਭ ਤੋਂ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਕਿ ਹਟਿਆ ਸੁਸਾਇਟੀ ਜੇ ਤੁਹਾਡੀ ਸੁਸਾਇਟੀ ਚੰਗੀ ਹੈ ਤਾਂ ਤੁਹਾਨੂੰ ਚੰਗੇ ਪਾਸੇ ਲਾਵਾਂਗੇ ਠੀਕ ਹੈ ਉਦੋਂ ਯਾਰ ਦੋਸਤ ਇੱਦਾਂ ਦੇ ਸੀਗੇ ਵੀ ਜੋ ਨਸ਼ਾ ਕਰਦੇ ਸੀਗੇ ਵੀ ਯਾਰ ਚੱਲ ਥੋੜ੍ਹਾ ਟੇਸਟ ਕਰ ਲਾ ਥੋੜ੍ਹਾ ਟੇਸਟ ਕਰ ਲਾ ਥੋੜ੍ਹਾ ਟੇਸਟ ਕਰ ਲਾ ਅਤੇ ਉਹ ਥੋੜ੍ਹੇ ਟੇਸਟ ਕਰਦੇ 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 ਮੈਨੂੰ ਇਹ ਨਹੀਂ ਸੀ ਪਤਾ ਵੀ ਮੈਂ ਕਿਹੜੇ ਹਾਲਾਤ 'ਚ ਦਲਦਲ 'ਚ ਫਸ ਚੁੱਕਿਆ ਉਹ ਸਵਾਦ ਲੱਗਣ ਲੱਗ ਸਵਾਦ ਲੱਗਣ ਲੱਗ ਗਿਆ ਸੀਗਾ ਵੀ ਮਤਲਬ ਇੰਨਾ ਕੁ ਹੋ ਗਿਆ ਸੀਗਾ ਵੀ ਮੈਨੂੰ ਆਪ ਨੂੰ ਨਹੀਂ ਸੀ ਹੋਸ਼ ਹੁੰਦੀ ਵੀ ਯਾਰ ਮੈਂ ਇੰਨਾ ਕੁ ਤੋੜ ਲਿਆ ਨਾ ਤਾਂ ਨੀਂਦ ਵੀ ਨਹੀਂ ਆਉਣੀ ਬਸ ਉਹਦੇ ਚੱਕਰਾਂ ਦੇ ਵਿੱਚ ਸਭ ਤੋਂ ਔਖਾ ਜਿਹੜਾ ਨਸ਼ਾ ਛੱਡਿਆ ਗਿਆ ਮੇਰੇ ਲਈ ਸਮੋਕਿੰਗ ਚਲੋ ਸ਼ਬਦ ਆ ਥੋੜ੍ਹਾ ਜਿਹਾ ਲੱਗਦਾ ਹੁਣ ਗੰਦਾ ਵਾ ਪਹਿਲਾਂ ਨਹੀਂ ਸੀਗਾ ਕਿ ਗੁਰੂ ਘਰੇ ਬੈਠਾ ਮੈਂ ਅਤੇ ਮੈਂ ਇਸ ਧਰਤੀ 'ਤੇ ਬੈਠਾ ਹੋਇਆ ਵਾਂ ਨਸ਼ਾ ਛੱਡਣ ਨਾਲੇ ਵੀ ਇਹ ਧਰਤੀ ਦਾ ਵੀ ਬਹੁਤ ਵੱਡਾ ਯੋਗਦਾਨ ਆ ਅਤੇ ਜਿਵੇਂ ਮੈਂ ਨਸ਼ਾ ਜਿਹੜੀ ਭਰੀ ਹੋਈ ਸਮੋਕਿੰਗ ਉਹ ਜ਼ਿਆਦਾ ਕਰਦਾ ਟੇਸਟ ਸਾਰਿਆਂ ਦਾ ਕੀਤਾ ਕੋਈ ਨਸ਼ਾ ਨਹੀਂ ਮੈਨੂੰ ਕਰਦਾ ਸਾਰੇ ਕਰਕੇ ਚਿੱਟਾ ਹਾਂਜੀ ਚਿੱਟਾ ਸਮੈਕ ਸਾਰਾ ਇਹ ਸਾਰਾ ਹੁੰਦਾ ਸੀ ਸਾਰਾ ਕੁਛ ਹਾਂਜੀ ਹਾਂਜੀ ਇਹ ਜਦੋਂ ਅਸੀਂ ਨਾ ਮਤਲਬ ਨੈਣਾ ਦੇਵੀ ਜਾਣਾ ਤਾਂ ਅਸੀਂ ਨਾ ਉੱਥੇ ਸਮੋਕਿੰਗ ਦੂਜੀ ਮਿਲਦੀ ਹੁੰਦੀ ਸੀ ਅਸੀਂ ਭਰੀਆਂ ਸਿੱਟਾਂ ਪਹਿਲਾਂ ਭਰ ਲੈਂਦੇ ਹੁੰਦੇ ਸੀ ਸ਼ਬਦ ਮੈਂ ਬਹੁਤ ਬੋਲਦਾ ਮਾਫੀ ਚਾਹੁੰਦਾ ਵਾਂ ਪਰ ਮੈਂ ਆਪਣੀ ਬੀਤੀ ਪਲ ਦੱਸ ਰਿਹਾ ਵੀ ਕਈ ਕਹਿਣਗੇ ਵੀ ਕੁਝ ਗੁਰੂ ਧਾਮਾਂ 'ਤੇ ਜਾਂਦੇ ਹੋ ਤਾਂ ਇੱਦਾਂ ਹਾਲਾਤ ਇੱਦਾਂ ਦੇ ਬਣੇ ਹੋਏ ਸੀ ਇੰਨੇ ਬੱਤਰ ਬਣੇ ਪਏ ਹਾਂਜੀ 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 ਅਤੇ ਮੈਂ ਇੱਥੇ ਇਸ ਵਾਹਿਗੁਰੂ ਦਾ ਬਹੁਤ ਬਹੁਤ ਧੰਨਵਾਦ ਆ ਵੀ ਮੈਨੂੰ ਬਚਾਉਣ ਵਾਲੇ ਜੇ ਕਿਤੇ ਚਾਰ ਸਾਹਿਬਜ਼ਾਦੇ ਮੂਵੀ ਨਾ ਆਉਂਦੀ ਤਾਂ ਸ਼ਾਇਦ ਮੈਂ ਨਹੀਂ ਬਦਲਦਾ ਸੀ ਚਾਰ ਸਾਹਿਬਜ਼ਾਦੇ ਮੂਵੀ ਮਤਲਬ ਤੁਸੀਂ ਜ਼ਰੂਰ ਪੂਰਾ ਦੱਸੋ ਕਿ ਕਿਵੇਂ ਚਾਰ ਸਾਹਿਬਜ਼ਾਦੇ ਜਦੋਂ ਮੈਂ ਨਸ਼ਾ ਕਰਦਾ ਸੀਗਾ ਅਤੇ ਮੇਰੇ ਕੋਲ ਉਸ ਦਿਨ ਇੱਕ ਮੈਨੂੰ ਯਾਦ ਹੈ ਉਸ ਪਲ ਦਾ ਮੇਰੇ ਕੋਲ ਡਰਿੰਕ ਕੀਤੀ ਹੋਈ ਸੀਗੀ ਜਿਸ ਦਿਨ ਮੂਵੀ ਤੁਸੀਂ ਮੂਵੀ ਦੇਖਣੀ ਸੀਗੀ ਮੈਂ ਤਕਰੀਬਨ ਅੱਧੀ ਬੋਤਲ ਦਾਰੂ ਦੀ ਪੀ ਗਿਆ ਸੀਗਾ ਮੈਂ ਮੋੜਨਾ ਸੀ ਕਲੀਨ ਸ਼ੇਪ ਸੀਗਾ ਅਤੇ ਮੇਰਾ ਯਾਰ ਦੋਸਤ ਆਇਆ ਅਤੇ ਉਹ ਕਹਿੰਦਾ ਯਾਰ ਚਾਰ ਸਾਹਿਬਜ਼ਾਦੇ ਦੀ ਮੂਵੀ ਨਹੀਂ ਦੇਖੀ ਮੈਂ ਨਹੀਂ ਦੇਖੀ ਕਹਿੰਦਾ ਯਾਰ ਫਿਰ ਤਾਂ ਲਾਂਹ ਤਈਆਂ ਵੀ ਤੇਰੇ ਨਾਮ ਪਿੱਛੇ ਅਮਰੀਕ ਸਿੰਘ ਲੱਗਦਾ ਚਲੋ ਜੀ ਅਸੀਂ ਨਾਈਟ ਸ਼ੋਅ ਦੇਖਣ ਚਲੇ ਗਏ ਨਾਈਟ ਸ਼ੋਅ ਦੇਖਣ ਚਲੇ ਗਏ ਜਦੋਂ ਦੇਖਿਆ ਸੀ ਮੈਂ ਕਹਿੰਦਾ ਜੀ ਮੇਰੀਆਂ ਅੱਖਾਂ ਸੁੱਕੀਆਂ ਨਹੀਂ ਮੈਂ ਚਰਨ ਕਮਲ ਸਾਹਿਬ ਬੈਠਾ ਇਹ ਵੀ ਪਵਿੱਤਰ ਥਾਂ ਜਦੋਂ ਮੂਵੀ 'ਚ ਦਿਖਾਇਆ ਗਿਆ ਅਤੇ ਮੈਂ ਕਹਿੰਦਾ ਜੀ ਮੈਨੂੰ ਆਪਣੇ ਆਪ ਤੋਂ ਸ਼ਰਮ ਆਉਂਦੀ ਸੀ ਜਦੋਂ ਇੰਟਰਵਿਊ ਹੋਇਆ ਨਾ ਇੰਟਰਵੈਲ ਆਉਂਦਾ ਵਾ ਅਤੇ ਬਾਥਰੂਮ ਜਾ ਕੇ ਸ਼ੀਸ਼ੇ ਕੋਲ ਖੜ੍ਹ ਕੇ ਦੇਖਿਆ ਵੀ ਯਾਰ ਮੈਂ ਵਾਕਈ ਯਾਰ ਹੈ ਜਦੋਂ ਉੱਥੇ ਗੁਰ ਥੀਏਟਰ ਦੇ ਵਿੱਚ ਜਾ ਕੇ ਨਾ ਐਂ ਲੱਗਦਾ ਸੀ ਜਿਵੇਂ ਮੈਂ ਗੁਰੂ ਘਰ ਆ ਗਿਆ ਜਦੋਂ ਸੰਗਤਾਂ ਬੋਲਣ ਵਾਹਿਗੁਰੂ ਬੋਲਣ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਚਨਾ ਰਹੇ ਸੀਗੇ ਉਦੋਂ ਵਾਹਿਗੁਰੂ ਸੀਗੇ ਸੰਗਤਾਂ ਰੋਂਦੀਆਂ ਸੀਗੀਆਂ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਦਰਸ਼ਨ ਕੀਤੇ ਭੋਲੇ ਸੋਨਿਆਲ ਦੇ ਜਕਾਰੇ ਵੱਜਦੇ ਸੀਗੇ ਔਰ ਜਦੋਂ ਜੰਗਾਂ ਦੇ ਸੀਗੇ ਉਦੋਂ ਵੀ ਸੀਗੇ ਰੋ ਰਹੇ ਸੀਗੇ ਅਤੇ ਮੈਂ ਆਪਣੇ ਆਪ ਨੂੰ ਦੇਖਿਆ ਸੀਗਾ ਮੈਂ ਯਾਰ ਦਾਰੂ ਪੀਤੀ ਹੋਈ ਆ ਮੈਨੂੰ ਡਰ ਸੀਗਾ ਵੀ ਮੈਂ ਦਾਰੂ ਪੀਤੀ ਕਿ ਮੈਨੂੰ ਕੁੱਟਣ ਪਰ ਮੈਨੂੰ ਇੰਨਾ ਹੌਸਲਾ ਮਿਲ ਗਿਆ ਸੀਗਾ ਵੀ ਮੈਂ ਨਹੀਂ ਯਾਰ ਵੀ ਮੈਨੂੰ ਅੱਜ ਇੱਕ ਸ਼ਬਦ ਲੈ ਲੈਣਾ ਚਾਹੀਦਾ ਵੀ ਮੈਂ ਇੱਕ ਸਿੰਘ ਹਾਂ ਅਤੇ ਸਿੰਘ ਕੁਹਾਣਾ ਵਾ ਉਹ ਮੂਵੀ ਦੇਖਣ ਤੋਂ ਬਾਅਦ ਤੁਸੀਂ ਮੈਨੂੰ ਕਹਿੰਦੇ ਮੇਰੇ ਕੋਲ ਹਾਫ ਬੋਤਲ ਸੀਗੀ ਮੈਂ ਆਉਂਦਾ ਸਿਰ ਪਹਿਲਾਂ ਬੋਤਲ ਦੌੜੀ ਘਰੇ ਆਉਂਦੇ ਸਾਰੇ ਹਾਂਜੀ ਦੂਏ ਦਿਨ ਮੈਂ ਪਰਨਾ ਨਹੀਂ ਸੀ ਬੰਨਣਾ ਆਉਂਦਾ ਮੈਂ ਜਿੱਦਾਂ ਦਾ ਟੇਢਾ ਮੇਢਾ ਪਰਨਾ ਬੰਨਣ ਲੱਗ ਜਾਂਦਾ ਪਰਨਾ ਤਾਂ ਬੰਨਣ ਲੱਗ ਗਿਆ ਵੀ ਮੈਨੂੰ ਸਮੋਕਿੰਗ ਦੀ ਤਲਬ ਲੱਗੇ ਅਤੇ ਮੈਨੂੰ ਸ਼ਰਮ ਆਵੇ ਵੀ ਹਾਂ ਮੈਂ ਯਾਰ ਸਿਰ 'ਤੇ ਪਰਨਾ ਬੰਨਿਆ ਅਤੇ ਮੈਂ ਪਰਨਾ ਬੰਨਣ ਤੋਂ ਬਾਅਦ ਵੀ ਮੈਂ ਫਿਰ ਸਮੋਕਿੰਗ ਛੱਡੀ ਜਦੋਂ ਸਮੋਕਿੰਗ ਛੱਡੀ ਚਲੋ ਔਖਾ ਬਹੁਤ ਹੋਇਆ ਵਾ ਪਰ ਛੱਡਤੀ ਜਦੋਂ ਸਮੋਕਿੰਗ ਛੱਡੀ ਜਿਵੇਂ ਇੱਕ ਚੀਜ਼ ਮੈਂ ਇਹਦੇ ਵਿੱਚ ਜ਼ਰੂਰ ਪੁੱਛਣਾ ਚਾਹੂੰਗਾ ਕਿ ਜਦੋਂ ਜੇ ਆਪਾਂ ਕੋਈ ਨਸ਼ਾ ਛੱਡਦੇ ਹਾਂ ਭਾਅ ਜੀ ਹਾਂਜੀ ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਕਹਿੰਦੇ ਤੋੜ ਲੱਗਣੀ ਸ਼ੁਰੂ ਹੋ ਜਾਂਦੀ ਆ ਉਹ ਵੀ ਲੱਗਦੀ ਹੁੰਦੀ ਸੀ ਫਿਰ ਹਾਂਜੀ ਹਾਂਜੀ ਤੋੜ ਲੱਗਦੇ ਸੀਗੇ ਜੀ ਦਿਨ ਠੰਡ ਦਾ ਟਾਈਮ ਸੀਗਾ ਜੀ ਕਿਤੇ ਜਾਣ ਨੂੰ ਜੀ ਨਾ ਕਰੇ ਖਿਜਿਆ ਰਹਿਣਾ ਘਰ ਦੇ ਨਾਲ ਤੋੜ ਬਹੁਤ ਜ਼ਿਆਦਾ ਕੰਟਰੋਲ ਪਰ ਮੈਨੂੰ ਇੰਨਾ ਸੀਗਾ ਮੈਂ ਬਹੁਤ ਆਪਣੇ ਆਪ ਨੂੰ ਕੰਟਰੋਲ ਕਰਕੇ ਕੰਮ ਵੱਲ ਧਿਆਨ ਦਿੱਤਾ ਫਿਰ ਗੁਰਦੁਆਰੇ ਸਾਹਿਬ ਜਾਣਾ ਆਉਣਾ ਜਾਣਾ ਚਲੋ ਜੀ ਇੱਕ ਦਿਨ ਮੈਂ ਵੈਸੇ ਮੈਂ ਸੋਚਿਆ ਅੱਜ ਪਰਨਾ ਨਹੀਂ ਬੰਨਣਾ ਅਤੇ ਬਗੈਰ ਮੈਂ ਪਰਨੇ ਤੋਂ ਚਲਾ ਗਿਆ ਮੈਂ ਗੁਰਦੁਆਰੇ ਮੱਥਾ ਟੇਕਿਆ ਅਤੇ ਮੈਂ ਚੱਲ ਅੱਜ ਪਰਨਾ ਨਹੀਂ ਬੰਨਿਆ ਅਤੇ ਚਲੋ ਪਰਨੇ ਦਾ ਬਹੁਤ ਵੱਡਾ ਪ੍ਰਭਾਵ ਹੈ ਕਹਿੰਦੇ ਨੇ ਕਿਤੇ ਨਾ ਕਿਤੇ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘ ਨਾ
मिल ही जाते हैं। मैं आटो से बैठा, मैं यार अज परना नहीं बनया तो चलो अज एक अद्धा दम मार लेंगे। अच्छा वह मैं आटो वाले कहा मैं भीरे दो मिनट रोकेंगे यार मैं स्मोकिंग ला रही है। कहना भीरे तू गुरु घर हो के आया तू सू मैं प्रसाद भी खुवाया हूँ मैं प्रसाद भी खुवाया तू आप भी खादा। कहना यार चंगा नहीं लगता। उदो भी बड़ा मन च होया मैं यार अज तो बाद अज तो बाद नहीं मैं पी। फिर मैं नियम बना लिया परना बन के आने का। परने बनने तो बगैर मैं काम तो नहीं जाता। परना बन के फिर हौली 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 जदों दसंबर परमेश्वर दरबार जाके मैं उतों अमृत संचार किया। फिर मैं दाढ़ी थोड़ी छोटी छोटी सी कहते मेरे बाल छोटे ने मतलब मैं कह जी मैं छकना मन बना लिया। चलो जी अमृत संचार के लिया गुरु साहब ने कृपा करती और ऐसी कृपा की मेरे को कुछ नहीं सी हुंदा। मैं आटो तो दुकान पर अपने आटो पर आता हुंदा सीगा तो मैं अपने फास्ट फूड के काम के जिहड़ा हुण मेरे उत्थों। फिर गुरु साहब ने कृपा की एक मोटरसाइकिल लैके दिता। अच्छा मोटरसाइकिल ले लिया। हाँ जी फिर मैं मोटरसाइकिल लिता। फिर मैं मेरे मैं फिर काम किया बर्गर का तो उत्थों फिर एक जिन्हां नाल मेरे आनंदगढ़ जो होने से वो आ रहे थे। फिर साडा ਜਿਵੇਂ ਜਦੋਂ ਤੁਸੀਂ ਨਸ਼ਾ ਕਰਦੇ ਸੀ ਹਾਂਜੀ ਉਦੋਂ ਪਰਿਵਾਰ ਦਾ ਕੀ ਰਿਐਕਸ਼ਨ? ਪਰਿਵਾਰ ਦਾ ਰਿਐਕਸ਼ਨ ਇਹ ਸੀਗਾ ਵੀ ਮੇਰੀ ਮੰਮੀ ਕੰਮ ਕਰਦੀ ਸੀਗੀ, ਚਾਰ ਭੈਣਾਂ ਸੀਗੀਆਂ, ਕੁਆਰੀਆਂ ਸੀਗੀਆਂ ਅਤੇ ਬੜਾ ਅਫਸੋਸ ਹੋਣਾ ਜਦੋਂ ਮੇਰੀ ਮੰਮੀ ਕੰਮ ਕਰਕੇ ਆਉਣਾ ਵੀ ਅਸੀਂ ਲੋਕਾਂ ਦੇ ਘਰ ਭਾਂਡੇ ਸਫਾਈਆਂ ਤੱਕ ਕੀਤੀਆਂ ਹੋਈਆਂ ਨੇ। ਮੇਰੀ ਮਾਂ ਨੇ ਖੁਦ ਕੀਤਾ ਭਾਂਡੇ ਸਫਾਈਆਂ। ਅਮਰੀਕ ਵੀਰੇ ਉਦੋਂ ਦਿਮਾਗ ਦੇ ਵਿੱਚ ਇਹ ਗੱਲ ਆਈ ਨਹੀਂ ਹੈਗੀ ਦਿਮਾਗ ਦੇ ਵਿੱਚ ਛੱਡਦਾ ਯਾਰ? ਉਦੋਂ ਵੀਰੇ ਨਹੀਂ ਆਈ ਸੀ, ਉਦੋਂ ਨਹੀਂ ਸੀ ਆਈ ਦਿਮਾਗ ਦੀ ਗੱਲ ਵੀ ਮਤਲਬ ਪਤਾ ਕੀ ਹੈ ਜੀ। ਹੁਣ ਮੰਨ ਲਓ ਵੀ ਆਪਾਂ ਕਿਤੇ ਜਾਣਾ ਵਾ ਸਫ਼ਰ, ਆਪਾਂ ਨੂੰ ਮੰਨ ਲਓ ਵੀ ਜੇ ਆਪਾਂ ਨੇ ਕਿਤੇ ਮੰਜ਼ਿਲ 'ਤੇ ਜਾਣਾ ਨਾ ਉਹ ਮੰਜ਼ਿਲ ਦਾ ਮਜ਼ਾ ਨਹੀਂ ਆਉਂਦਾ ਜਿੰਨਾ ਆਪਾਂ ਨੂੰ ਰਾਹ ਦਾ ਮਜ਼ਾ ਆਉਂਦਾ। ਸਾਨੂੰ ਮੰਜ਼ਿਲ ਨਹੀਂ ਸੀ ਉਦੋਂ ਪਤਾ ਲੱਗਦੀ ਵੀ ਸਾਡਾ ਮੰਜ਼ਿਲ ਕੀ ਹੈ, ਵੀ ਮਕਸਦ ਕੀ ਆ। ਵੀ ਉਦੋਂ ਇਹ ਹੁੰਦਾ ਸੀ ਯਾਰ ਕੋਈ ਨਹੀਂ ਖਾ ਲਿਆ ਪੀ ਲਿਆ ਸੋ ਜਾ। ਸਭ ਤੋਂ ਪਹਿਲਾਂ ਕਿਹੜਾ ਨਸ਼ਾ ਕੀਤਾ ਸੀ? ਸਭ ਤੋਂ ਪਹਿਲਾਂ ਜਿਹੜਾ ਨਸ਼ਾ ਕੀਤਾ ਮੈਂ ਬੀੜੀ ਦਾ, ਉਦੋਂ ਛੋਟੇ ਛੋਟੇ ਹੁੰਦੇ ਸੀ ਉਹ ਜਿਹੜੇ ਬੀੜੀ ਆਪਾਂ ਕਹਿ ਦਿੰਦੇ ਹਾਂ। ਹਾਂ ਉਸ ਤੋਂ ਬਾਅਦ ਸਮੋਕਿੰਗ, ਫਿਰ ਮੇਰੇ ਯਾਰ ਦੋ ਸਾਟ ਵਾਲੇ ਮਿਲੇ ਫਿਰ ਉਹ ਸਮੈਕ ਪੀਂਦੇ ਸੀ, ਫਿਰ ਮੈਂ ਸਮੈਕ ਪੀਤੀ ਸੀਗਾ। ਸਮੈਕ ਵੀ ਪੀਤਾ? ਹਾਂਜੀ। ਫਿਰ ਮੈਂ ਐਕਸਾਈਜ਼ 'ਚ ਲੱਗਿਆ ਅਤੇ ਉੱਥੋਂ ਯਾਰ ਦੋਸਤ ਹੋਰ ਮਿਲ ਗਏ ਨਸ਼ੇ ਵਾਲੇ। ਫਿਰ ਤੁਸੀਂ ਮੈਨੂੰ ਕਹਿੰਦੇ ਮੈਂ ਡੋਡੇ ਖਾਣ ਲੱਗ ਗਿਆ, ਰੋਜ਼ ਦੇ 200 ਰੁਪਏ ਦੇ ਮੈਂ ਡੋਡੇ ਖਾਣ ਲੱਗ ਗਿਆ ਸੀ। ਫਿਰ ਡੋਡੇ ਭਾਈ ਕਿਤੇ ਨਾ ਕਿਤੇ ਇੰਜ ਨਹੀਂ ਲੱਗਦਾ ਕਿ ਗਲਤੀ ਮੇਰੀ ਵੀ ਸੀ? ਗਲਤੀ ਤਾਂ ਸੀ, ਗਲਤੀ ਹੁਣ ਮੈਂ ਹੁਣ ਕੋਈ ਤਾਂ ਆਪਣੇ ਪਾਉਂਦਾ ਨਹੀਂ ਸਾਡੇ ਮੂੰਹ 'ਚ, ਹੈ ਨਾ? ਮੈਂ ਉਹੀ ਗੱਲ ਕਹਿਣਾ ਵੀ ਆਪਣੀ ਇਹ ਸੀਗਾ ਬਸ ਇਹ ਸੀਗਾ ਯਾਰ ਉਹ ਵੀ ਖਾਂਦੇ ਚੱਲ ਮੈਂ ਵੀ ਟੇਸਟ ਕਰਕੇ ਦੇਖ ਲੈਂਦਾ। ਉਹ ਟੇਸਟ ਨੇ ਮੈਨੂੰ ਪਤਾ ਵਾ ਜੇ ਕਾਸ਼ ਮੈਂ ਨਸ਼ਾ ਨਾ ਕਰਦਾ ਹੁੰਦਾ ਤਾਂ ਅੱਜ ਜਿਹੜਾ ਮੇਰਾ 15 to 16 lakh ਰੁਪਇਆ ਕਰਜ਼ਾ ਵਾ ਸ਼ਾਇਦ ਇਹ ਕਰਜ਼ਾ ਨਹੀਂ ਸੀ ਹੋਣਾ। ਜੇ ਮੈਂ ਨਾ ਨਸ਼ਾ ਕਰਦਾ ਤਾਂ ਸ਼ਾਇਦ ਮੈਂ ਆਪਣੇ ਰਾਹਾਂ 'ਤੇ ਆਪਣੇ ਮਾਂ ਦੇ ਅਸੂਲਾਂ 'ਤੇ ਚੱਲਦਾ ਅਤੇ ਅੱਜ ਮੈਂ ਸ਼ਾਇਦ ਅੱਜ ਗੱਲ ਕੁਛ ਹੋਰ, ਅੱਜ ਗੱਲ ਕੁਛ ਹੋਰ ਸੀ। ਹੁਣ ਜਦੋਂ ਇੱਕ ਵਾਰ ਪਿੱਛੇ ਝਾਤੀ ਮਾਰਦੇ ਹੋ ਅਫਸੋਸ ਹੁੰਦਾ? ਅਫਸੋਸ ਹੁੰਦਾ, ਹੁਣ ਵੀ ਮੈਨੂੰ ਬੜਾ ਅਫਸੋਸ ਹੁੰਦਾ ਵੀ ਮੈਂ ਆਪਣੀ ਮਾਂ ਨੂੰ ਸੁੱਖ ਨਹੀਂ ਦੇ ਪਾ ਰਿਹਾ। ਬੜਾ ਕੁਛ ਮਨ ਦੇ ਵਿੱਚ ਹੈ ਵੀ ਮੈਂ ਆਪਣੀ ਮਾਂ ਨੂੰ ਸੁੱਖ ਦੇਣਾ, ਕਿਉਂਕਿ ਮੇਰੇ ਨਾਲ ਦੇ ਜਿਹੜੇ ਨਸ਼ਾ ਕਰਦੇ ਸੀ ਜਿਹੜੇ ਕੁਛ ਤਾਂ ਚਲੇ ਗਏ, ਕੁਛ ਜਾਣ ਦੀ ਤਿਆਰੀ 'ਚ, ਪਰ ਜਿਹੜੇ ਮੇਰੇ ਉਸ ਤੋਂ ਬਾਅਦ ਜਿਹੜੇ ਜੁੜੇ ਸੀਗੇ ਉਹ ਇਸ ਟਾਈਮ ਆਪਣਾ ਫੁੱਲ ਵਧੀਆ ਨੇ। ਮਤਲਬ ਜਿਹੜੇ ਨਸ਼ਾ ਨਹੀਂ ਕਰਦੇ ਸੀ ਬਾਅਦ 'ਚ ਬਣੇ ਫੁੱਲ ਵਧੀਆ ਨੇ, ਆਪਣੀ ਮਾਂ ਨੂੰ ਬੜੇ ਵਧੀਆ ਕੁਰਸੀ 'ਚ ਬਿਠਾਉਂਦੇ ਨੇ। ਤੁਹਾਡਾ ਇੱਕ ਸੁਪਨਾ? ਬਸ ਇਹ ਹੈ ਸੁਪਨਾ ਮੇਰਾ ਆਪਣਾ ਕੰਮ ਹੋਵੇ, ਵਧੀਆ ਕਾਰੋਬਾਰ ਹੋਵੇ। ਔਰ ਜਿਵੇਂ ਕੰਮ ਮੇਰਾ ਮਾਛੋੜਾ ਸਾਹਿਬ ਦੇ ਵਿੱਚ ਕੀਤਾ, ਲੁਧਿਆਣੇ ਤੋਂ ਮੈਂ ਸ਼ਿਫਟ ਕੀਤਾ, ਇੱਕ ਤਰ੍ਹਾਂ ਦਾ ਮੈਂ ਭੱਜ ਕੇ ਆਇਆ। ਤੁਹਾਨੂੰ ਮੈਂ ਸਹੀ ਦੱਸਾਂ, ਮੇਰੇ ਕੋਲ 2-4 ਸ਼ਖਸ ਇੱਦਾਂ ਦੇ ਜਿਨ੍ਹਾਂ ਨੂੰ ਮੈਂ ਵਿਆਜਾਂ ਦੇ ਕੇ ਮੈਂ ਨਾ ਹਾਰ ਚੁੱਕਿਆ, ਅਤੇ ਉਹ ਜਦੋਂ ਉਹਨਾਂ ਨੂੰ ਕਹੋ ਤਾਂ ਉਹ ਮਾਰਨ ਦੀਆਂ ਧਮਕੀਆਂ ਦਿੰਦੇ ਨੇ। ਅਤੇ ਮੈਂ ਮਾਛੋੜੇ ਨਗਰੇ 'ਚ ਆ ਗਿਆ, ਲੁਧਿਆਣੇ ਸ਼ਹਿਰ ਦੇ ਵਿੱਚ ਮੇਰਾ ਬਹੁਤ ਵਧੀਆ ਕੰਮ ਹੈ, ਮੈਂ ਉਹ ਛੱਡ ਕੇ ਆ ਗਿਆ। ਮੇਰਾ ਕਿਸੇ ਨੇ ਸਾਥ ਨਹੀਂ ਦਿੱਤਾ, ਮੈਂ ਇੱਥੇ ਤੱਕ ਮੇਰਾ ਆਪਣਿਆਂ ਨੇ ਮਤਲਬ ਜਿਨ੍ਹਾਂ ਨੂੰ ਮੈਂ ਬਹੁਤ ਕਲੋਜ਼ ਮੰਨਦਾ ਸੀਗਾ ਉਹਨਾਂ ਨੇ ਵੀ ਨਹੀਂ ਸਾਥ ਦਿੱਤਾ, ਪਰ ਉਹ ਵੀ ਮੈਨੂੰ ਇਸ ਟਾਈਮ ਲਾਂਤ ਹੀ ਪਾ ਰਹੇ, ਗਾਲਾਂ ਕੱਢਦੇ ਨੇ, ਪਰ ਮੈਨੂੰ ਪਤਾ ਵਾ ਮੈਂ ਸੁਖੀ ਰਹਿਣਾ ਚਾਹੁੰਦਾ। ਅਤੇ ਜ਼ਿੰਦਗੀ ਦੇ ਫੈਸਲੇ ਜਿੱਥੇ ਗਲਤ ਲੈ ਹੋ ਗਏ, ਹਾਂਜੀ ਗਲਤ ਦਾ ਪਛਤਾਵਾ ਹੈ, ਬਹੁਤ ਜ਼ਿਆਦਾ ਪਛਤਾਵਾ ਹੋ ਰਿਹਾ ਮੇਰੇ ਤੋਂ। ਗਲਤ ਫੈਸਲੇ ਲਿੱਤੇ ਗਏ, ਕੁਛ ਯਾਰ ਦੋਸਤ ਗਲਤ ਮਿਲ ਗਏ, ਜੇ ਕਾਸ਼ ਨਾ ਹੁੰਦੇ ਤਾਂ ਅੱਜ ਜ਼ਿੰਦਗੀ ਬਹੁਤ ਨਿਆਰੇਦਾਰ ਦੀ ਸੀ। ਬਸ ਇਸ ਕਰਕੇ ਮੈਂ ਮਾਛੋੜੇ ਨਗਰੀ ਦੇ ਵਿੱਚ ਆਇਆ ਵਾ ਅਤੇ ਬਰਗਰ ਦਾ ਕੰਮ ਸ਼ੁਰੂ ਕੀਤਾ ਵਾ, ਵਧੀਆ। ਚਲੋ ਗੁਰੂ ਸਾਹਿਬ ਇੱਥੇ ਕਹਿੰਦੇ ਵੀ ਜਿਹੜਾ ਬਾਹਰੋਂ ਆਉਂਦਾ ਅਤੇ ਉਹਨੂੰ ਬੱਸ ਆਉਂਦੇ ਨੇ, ਅਤੇ ਮੈਂ ਅੱਗੇ ਉਹ ਅਰਦਾਸ ਹੈ ਵੀ ਇੱਥੇ ਵੀ ਮੈਂ ਹੁਣ
ਇਹਨਾਂ ਦੇ ਅੱਗੇ ਅਰਦਾਸ ਲਾਉਂਦਾ ਵੀ ਮੈਂ ਇੱਥੇ ਵਸਣਾ ਵਾ ਔਰ ਮਾੜੇ ਬੰਦਿਆਂ ਤੋਂ ਬਚਾ ਕੇ ਰੱਖੇ। ਬਸ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਮੇਰੀ। ਬਿਲਕੁਲ ਭਾਅ ਜੀ, ਤੁਸੀਂ ਜੋ ਹਿੰਮਤ ਵਾਲਾ ਕੰਮ ਕੀਤਾ ਉਸ ਦਲਦਲ ਦੇ ਵਿੱਚ, ਕਹਿੰਦੇ ਨਸ਼ੇ ਦਾ ਦਲਦਲ ਤਾਂ ਐਸਾ ਦਲਦਲ ਹੁੰਦਾ ਹੈ ਕਿ ਜਦੋਂ ਤੁਸੀਂ ਉਸ ਦੇ ਵਿੱਚ ਧੱਸ ਜਾਂਦੇ ਹੋ, ਜੇ ਤੁਸੀਂ ਹਿੱਲ ਡੁੱਲ ਕਰਕੇ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ ਹੋ, ਬੰਦਾ ਹੋਰ ਅੰਦਰ ਚੱਲ ਜਾਂਦਾ ਕਿ ਬਾਹਰ ਨਿਕਲ ਨਹੀਂ ਸਕਦਾ ਉਸ ਵਿੱਚ, ਪਰ ਤੁਸੀਂ ਉਹਦੇ ਵਿੱਚੋਂ ਨਿਕਲਿਆ। ਹਾਂਜੀ, ਇਹ ਤਾਂ ਮੇਰੀ ਮਾਂ ਦੀ ਅਸੀਸਾਂ ਨੇ। ਜੇ ਸ਼ਾਇਦ ਵੀ ਉਹ ਗਰੀਬ ਪਰਿਵਾਰ 'ਚੋਂ ਨਿਕਲ ਕੇ ਵਿਚਾਰੀ, ਉਹ ਹਲੇ ਤੱਕ ਵੀ ਵਿਚਾਰੀ ਕੰਮ ਕਰਦੀ ਹੈ, ਘਰ ਦਾ ਸਾਰਾ ਕਰਦੀ ਹੈ, ਮੈਨੂੰ ਹਲੇ ਜ਼ਿੰਮੇਦਾਰੀਆਂ ਨਹੀਂ ਪਾਉਂਦੀ, ਹੈ ਨਾ। ਅਤੇ ਵਧੀਆ ਮਾਂ ਦੀਆਂ ਅਸੀਸਾਂ ਨੇ, ਰੱਬ ਤੋਂ ਵੱਡਾ ਮਾਂ ਦਾ ਦਰਜਾ ਵਾ ਉਹਨਾਂ ਨੂੰ, ਸ਼ਾਇਦ ਉਹਨਾਂ ਕਰਕੇ ਮੈਂ ਆ ਗਿਆ ਬਾਹਰ। ਬਿਲਕੁਲ, ਕਿ ਚਾਹੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਉਸਨੇ ਮੇਰ ਭਰਿਆ ਹੱਥ ਰੱਖਤਾ ਤੁਹਾਡੇ ਸਿਰ 'ਤੇ, ਉਸ ਮਾਂ ਦੀ ਆਵਾਜ਼ ਸੁਣੀ, ਉਸ ਮਾਂ ਦੀ ਦੁਆ ਸੁਣੀ ਕਿ ਤੁਹਾਨੂੰ ਉਸ ਹੜ੍ਹ ਦੇ ਵਿੱਚੋਂ ਬਾਹਰ ਕੱਢ ਲਿਆ। ਹਾਂਜੀ ਬਾਈ, ਪਰਿਵਾਰ ਦੇ ਵਿੱਚ ਇਸ ਵਕਤ ਕੌਣ ਕੌਣ ਆ? ਇਸ ਵਕਤ ਮੈਂ, ਮੇਰੀ ਮੰਮਾ ਨੇ ਅਤੇ ਮੇਰੀ ਬੇਟੀ ਇੱਕ ਛੋਟੀ ਅਤੇ ਇੱਕ ਮੇਰੀ ਵਾਈਫ ਹੈ। ਮੈਂ ਫਾਦਰ ਸਾਹਿਬ ਦਾ ਜ਼ਿਕਰ ਕਿਉਂ ਨਹੀਂ ਕਰਦਾ, ਕਿਉਂਕਿ ਮੇਰੇ ਫਾਦਰ ਸਾਹਿਬ ਨੇ ਜ਼ਿੰਦਗੀ ਦੇ ਵਿੱਚ ਕੋਈ ਇੱਦਾਂ ਦਾ ਕਦਮ ਕੰਮ ਹੀ ਨਹੀਂ ਕੀਤਾ ਜਿਹਦੇ ਵਿੱਚ ਸਾਨੂੰ, ਮੈਨੂੰ ਮਾਣ ਹੋਵੇ ਵੀ ਮੇਰਾ ਪਿਓ ਹੈ। ਸਾਰੀ ਜ਼ਿੰਦਗੀ ਮੈਂ ਆਪਣੀ ਪੜ੍ਹਾਈ ਛੱਡ ਕੇ ਲੋਕਾਂ ਘਰੇ ਭਾਂਡੇ ਸਵਾਈਆਂ। ਮੰਮੀ ਨੇ ਕਿੰਨੀ ਪੜ੍ਹਾਈ ਕੀਤੀ ਹੈ? ਪੜ੍ਹਾਈ ਬਿਲਕੁਲ ਨਹੀਂ ਕੀਤੀ, ਜ਼ੀਰੋ ਹੈ। ਜਮੀ ਜ਼ੀਰੋ? ਬਿਲਕੁਲ ਜ਼ੀਰੋ ਹੈ ਜੀ। ਕਦੇ ਸਕੂਲ ਗਏ ਵੀ ਨਹੀਂ? ਮੈਂ ਕਹਿੰਦਾ ਜੀ, ਮੈਂ 10 ਦਿਨ ਗਿਆ ਸੀਗਾ, ਫਿਰ ਅਸੀਂ ਉਹਦੇ ਕਮਰੇ ਖਾਲੀ ਹੁੰਦੇ ਸੀਗੇ, 10 ਦਿਨ ਸਕੂਲ ਗਿਆ ਹੋਊਂਗਾ, ਉਸ ਤੋਂ ਬਾਅਦ ਨਹੀਂ, ਬਿਲਕੁਲ ਜ਼ੀਰੋ ਹੈ। ਅਤੇ ਉਹਨਾਂ ਨਾਲ ਕੋਈ ਇੱਦਾਂ ਦਾ ਕੰਮ, ਬਾਕੀ ਜਿਹੜੀਆਂ ਭੈਣਾਂ ਨੇ ਉਹ ਪੜ੍ਹੀਆਂ ਜੀ, ਕੋਈ 8 ਪੜ੍ਹੇ ਨੇ, ਕੋਈ 5 ਪੜ੍ਹੀ ਹੈ, ਮਤਲਬ ਉਹ ਆਪਣੇ, ਮਤਲਬ ਉਹ ਸੈਟਲ ਨੇ ਵਧੀਆ। ਉਹ ਹੁਣ ਮੈਰਿਡ ਨੇ? ਮੈਰਿਡ ਨੇ, ਵਧੀਆ, ਸਾਰੀਆਂ ਮੈਰਿਡ। ਹਾਂਜੀ ਹਾਂਜੀ। ਅਤੇ ਜਦੋਂ ਕੋਈ ਬੰਦਾ ਮੈਂ ਦੇਖਦਾ, ਮੇਰੇ ਕੋਲ ਲੁਧਿਆਣੇ ਦੇ ਵਿੱਚ ਹੈ, ਅਤੇ ਜਦੋਂ ਦੇਖਦੇ ਹਾਂ ਵੀ ਹਾਂ ਵੀ ਮੇਰੇ ਪਾਪਾ ਨੇ ਮੇਰੇ ਲਈ ਆਹ ਕੀਤਾ ਜਾਂ ਮੇਰੇ ਡੈਡੀ ਨੇ ਆਹ ਕੀਤਾ ਵਾ, ਉਦੋਂ ਫੀਲ ਹੁੰਦਾ ਵਾ ਮੇਰੇ ਲਈ ਮੇਰੇ ਕੁਛ ਨਹੀਂ ਕੀਤਾ। ਮੈਂ ਹੁਣ ਇਸ ਵਕਤ ਕਿੱਥੇ ਨੇ? ਉਹ ਰਹਿੰਦੇ ਘਰ ਹੀ ਨੇ, ਪਰ ਹੁਣ ਅਸੀਂ ਕੀ ਕਰ ਸਕਦੇ ਹਾਂ, ਇਸ ਕਰਕੇ ਸਾਡੇ ਦਿਲ 'ਤੇ ਨਹੀਂ ਹੈਗੇ ਉਹ। ਅਤੇ ਦਿਲ ਦੇ ਵਿੱਚ ਕਰੀਬ ਜੋ ਹੈਗੇ ਨੇ, ਇੱਕ ਅਸੀਂ 4 ਜਣੇ ਹਾਂ, 5 ਮੰਮੀ ਮੈਂ ਅਤੇ ਮੇਰੀ ਵਾਈਫ ਅਤੇ ਮੇਰੀ ਬੇਟੀ ਹੈ, ਅਤੇ ਉਹਨਾਂ ਦੇ ਕਰਕੇ ਜਿੰਨੇ ਆ ਉਹਨਾਂ ਕਰਕੇ ਕਰਦੇ ਹਾਂ। ਔਰ ਅਸੀਂ ਇੱਕ ਛੋਟੇ ਜਿਹੇ ਫਲੈਟ 'ਚ ਰਹਿੰਦਾ ਲੁਧਿਆਣੇ ਵਿੱਚ, ਇੱਥੇ ਕਿਰਾਏ 'ਤੇ ਰਹਿ ਰਹੇ, ਛੋਟੇ ਫਲੈਟ 'ਚ ਰਹਿੰਦੇ ਹਾਂ। ਮਤਲਬ ਮੈਂ ਜਿਵੇਂ, ਮੇਰੇ ਕੋਲ ਪਹਿਲਾਂ ਜਿਵੇਂ ਵੀਡੀਓ ਪਹਿਲਾਂ ਬਣੀਆਂ ਬਣੀਆਂ ਨੇ, ਕੋਈ ਲੋਕ ਕਹਿੰਦੇ ਤੁਸੀਂ ਆਪਣਾ ਘਰ ਦਿਖਾਓ, ਮੈਂ ਕਿਸੇ ਨੂੰ ਘਰ ਨਹੀਂ ਦਿਖਾਉਂਦਾ, ਸਾਡਾ ਛੋਟਾ ਜਿਹਾ ਗਰੀਬ ਦਾ ਕਰਦਾ। ਅਤੇ ਵਾਹਿਗੁਰੂ ਕਿਰਪਾ ਕਰੇ, ਮਿਹਨਤ ਲਾਵੇ। ਨਹੀਂ ਨਹੀਂ ਭਾਅ ਜੀ, ਜੇ ਤੁਸੀਂ ਇੱਦਾਂ ਨਾ ਸੋਚੋ ਕਿ ਛੋਟਾ ਘਰ ਆ ਵੱਡਾ ਘਰ ਆ। ਕਹਿੰਦੇ ਚਾਹੇ ਬੰਦਾ ਚੰਗੇ ਚੰਗੇ ਹੋਟਲਾਂ ਦੇ ਵਿੱਚ, ਚੰਗੇ ਚੰਗੇ ਮੈਂ ਕਹਿੰਦਾ ਕਮਰਿਆਂ ਦੇ ਵਿੱਚ ਰਹਿਣ ਲੱਗ ਜਾਵੇ ਨਾ, ਪਰ ਕਹਿੰਦੇ ਘਰ ਭਾਵੇਂ ਕੱਚਾ ਹੀ ਹੋਵੇ ਆਪਣਾ, ਪਰ ਉਹਦੇ ਵਰਗਾ ਸਕੂਨ ਨਹੀਂ ਹੁੰਦਾ ਕਿਤੇ। ਹਾਂਜੀ, ਇਹ ਤਾਂ ਗੱਲ ਤੁਹਾਡੀ ਸਹੀ ਹੈ। ਅਤੇ ਬਾਈ, ਗੱਲਾਂ ਇੱਦਾਂ ਨੇ ਕਿ ਹੁਣ ਜਦੋਂ ਆਪਾਂ ਫੈਮਿਲੀ ਵੱਲ ਦੇਖਦੇ ਹਾਂ ਤਾਂ ਉਦੋਂ ਤੁਹਾਨੂੰ ਲੱਗਦਾ ਕਿ ਤੁਸੀਂ ਆਪਣੀ ਮਾਂ ਨੂੰ ਉਹ ਸੁੱਖ ਨਹੀਂ ਦੇ ਪਾ ਰਹੇ, ਉਹ ਸਹੂਲਤਾਂ ਜੋ ਤੁਸੀਂ ਚਾਹੁੰਦੇ ਹੋ, ਪਰ ਕਿਤੇ ਨਾ ਕਿਤੇ ਇਸ ਗੱਲ ਦਾ ਅਫਸੋਸ ਤਾਂ ਤੁਹਾਨੂੰ ਹਮੇਸ਼ਾ ਹੀ ਰਹਿੰਦਾ ਆ ਕਿ ਮੈਂ ਇੰਨੇ ਸਾਲ ਇੱਕ ਨਸ਼ੇ ਦੇ ਵਿੱਚ ਲੈ ਕੇ ਬਹਿ ਕੇ ਖਤਮ ਕਰ ਲਏ। ਹਾਂਜੀ ਹਾਂਜੀ, ਰਿਹਾ ਜਦੋਂ ਮੈਨੂੰ ਯਾਦ ਹੈ, ਮੈਂ ਜਦੋਂ, ਮੇਰੇ ਕੋਲ ਨਾ ਗੱਡੀ, ਜਦੋਂ ਮੈਂ ਨਵੀਂ, ਜਦੋਂ ਮੈਂ ਸੰਚਾਰ ਕੀਤਾ ਨਾ, ਐਕਟੀਵਾ ਮੋਟਰਸਾਈਕਲ ਆ ਗਈ ਮੇਰੇ ਕੋਲ, ਮੇਰੇ ਕੋਲ ਗੱਡੀ ਵੀ ਆ ਗਈ ਸੀ, ਬਹੁਤ ਵਧੀਆ ਲੈਵਲ ਵਧੀਆ ਬਣ ਗਿਆ ਸੀਗਾ, ਆਲਟੋ ਕੇਟਨ ਨਵੀਂ ਲਿੱਤੀ ਸੀਗੀ। ਮੈਂ ਆਪਣੀ ਮੰਮਾ ਨੂੰ ਘੁਮਾਉਣਾ, ਲੈ ਕੇ ਜਾਣਾ, ਬਸ ਜਦੋਂ ਖੁਸ਼ੀ ਦੇਣ ਦਾ ਵੱਲ ਆਇਆ, ਪਤਾ ਨਹੀਂ ਕਿਸੇ ਨੂੰ ਨਹੀਂ ਖੁਸ਼ੀ ਸਾਡੀ ਜ਼ਿਆਦਾ ਜਰੀ ਗਈ। ਔਰ ਮੇਰੀ ਜਿਹੜੀ ਗੱਡੀ ਸੀਗੀ, ਅਤੇ ਉਹ ਗੱਡੀ ਕੀ ਹੋਇਆ ਵਾ, ਜਿਹੜੇ ਕਰਜ਼ਾ ਦੇਣਾ ਸੀ ਜਿਹਨਾਂ ਨੇ, ਗੱਡੀ ਮੰਗ ਕੇ ਗਏ, ਲੈ ਕੇ ਗਏ ਆ ਵੀ ਥੋੜ੍ਹੀ ਦੇਰ ਲਈ ਗੱਡੀ ਦੇਈ, ਦੂਏ ਵਾਰ ਕਹਿੰਦੇ ਸੀ ਤੁਹਾਨੂੰ ਪੈਸੇ ਦੇ ਐਟ ਏ ਟਾਈਮ, ਅਤੇ ਤਾਂ ਤੁਹਾਨੂੰ ਗੱਡੀ ਦੇਵਾਂਗੇ। ਸਾਡੀ ਗੱਡੀ ਵੀ ਮੇਰੀ ਫ੍ਰੀ ਬਣਦੀ ਗਈ, ਫ੍ਰੀ ਗੱਡੀ ਐਂ ਚਲੀ ਗਈ, ਐਂ ਚਲੀ ਗਈ ਗੱਡੀ। ਮੈਂ ਉਮੀਦ ਇਹੀ ਰੱਖੂੰਗਾ ਦਰਸ਼ਕਾਂ ਤੋਂ ਕਿ ਜਿਹੜੀ ਗੱਲਬਾਤ ਹੈ ਉਸਦੇ ਵਿੱਚੋਂ ਕੁਝ ਸਿੱਖਿਆ, ਕੁਝ ਜ਼ਿੰਦਗੀ ਦੇ ਫੈਸਲੇ ਲੈਣ ਦੇ ਤਰੀਕੇ, ਕੁਝ ਐਸੀਆਂ ਚੀਜ਼ਾਂ ਵੀ ਸਿੱਖਣ ਨੂੰ ਜ਼ਰੂਰ ਤੁਹਾਨੂੰ ਮਿਲੀਆਂ ਹੋਣਗੀਆਂ। ਕਿ ਜਿੱਥੇ ਨਾ ਕਈ ਵਾਰ ਕੀ ਹੁੰਦਾ ਕਿ ਬੰਦਾ ਮਾੜਾ ਮੋਟਾ, ਸਿਰਫ ਅਗਲਾ ਕਹਿੰਦਾ ਨਹੀਂ ਹੁੰਦਾ ਯਾਰ ਚੱਲ ਤੂੰ ਥੋੜ੍ਹਾ ਜਿਹਾ ਟੇਸਟ ਕਰ ਲਾ, ਕਿੱਡੀ ਕੁ ਗੱਲ ਹੈ, ਆਪਾਂ ਕਿਹੜਾ ਰੋਜ਼ ਰੋਜ਼ ਕਰਨਾ, ਲੈ ਆਪਾਂ ਕਿਹੜਾ ਰੋਜ਼ ਰੋਜ਼ ਜਾਂਦੇ ਹਾਂ, ਆਪਾਂ ਕਿਹੜਾ ਐਂ ਕਰਦੇ ਹਾਂ, ਆਪਾਂ ਕਿਹੜਾ ਵੋ ਕਰਦੇ ਹਾਂ, ਆਪਾਂ ਕਿਤੇ ਨਾ ਕਿਤੇ ਉਸ ਚੀਜ਼ ਦੇ ਵਿੱਚ ਫਸ ਜਾਂਦੇ ਹਾਂ।
अमरीक सिंह नाल शायद कुछ ऐसी घटनावां होईयां, पर जिंदगी दे विच कुछ ऐसे फैसले भी उन्होंने लए जिन्हां दे करके उन्हां नूं शायद सारी उम्र अफसोस भी रहिंदा है। मैं उम्मीद ही रखूँगा तुहानूं वीडियो चंगी तां नहीं जानकारी जरूर लगी होगी, इस नूं वध तों वध शेयर जरूर करना। तद तक लई मैनूं जानी हरविंदर सिंह नूं दो इजाजत, धन्नवाद।